ਨਾਲ ਦੀ ਨਾਲ ਇੱਕ ਹੋਰ ਗੱਲ ਕਹਿਣ ਲੱਗਾ। ਉਸ ਗੱਲ ਕਹਿਣ ਤੋਂ ਪਹਿਲਾਂ ਮੈਂ ਇੱਕ ਸਾਰੀ ਸੰਗਤ ਤੋਂ ਮਾਫੀ ਮੰਗੂਗਾ। ਕਈ ਵਾਰੀ ਸਟੇਜ ਤੇ ਭਾਵਕ ਹੋ ਕੇ ਕਈ ਗੱਲਾਂ ਕਹਿੰਦੇ ਉਲਟ ਵੀ ਨਿਕਲ ਜਾਂਦੀ ਕੋਈ ਗੱਲ, ਇਸ ਕਰਕੇ ਮੈਂ ਸਾਰਿਆਂ ਤੋਂ ਮਾਫੀ ਮੰਗਦਾ। ਕੋਈ ਗਲਤੀ ਰਹਿ ਗਈ ਹੋਵੇ ਜਾਂ ਕੀਤੀ ਹੋਵੇ ਤਾਂ ਤੁਸੀਂ ਬਖਸ਼ਦੇ ਆ, ਸਾਨੂੰ ਦੱਸਣਾ ਵੀ ਮਾਨ ਭਾਈ ਤੋਂ ਗਲਤ ਬੋਲ ਗਿਆ ਜਾਵੇ, ਇਹ ਤੁਹਾਡੀ ਜ਼ਿੰਮੇਵਾਰੀ ਹੈ ਮੈਨੂੰ ਸਮਝਾਉਣ ਦੀ। ਤੋਂ ਨਾਲ ਦੀ ਨਾਲ ਪੇਸ਼ ਕਰਨ ਲੱਗਾ ਬਣਾਈ ਹੋਈ ਆ, ਸੱਚ ਖੰਡ ਦੀ ਬਣਾਈ ਹੋਈ ਆ।